मैं अजे कोई सोचता जवाब दिता, उन्हें आपका परना जहा दूरा तीरा चौरा कराया, मोढ़े तो धरया इतने तो खड़ा हो गया था। वो थोड़ा बाबा नानक है ही नहीं सड़ता किमें, असी फिर दफन किया तो साडा सी। जो ए करके गह के गया ना तो मैं रोन लग गया। मैं क्या ये साढ़े बाबे नानक की ब्यूटी, ये आ बाबे नानक की कमाई। मैं क्या बापू जी जे इतराज ना हो बहर बैठीए धुप्प च, कहिंदे चल धुप्प च चल लैने। लक्कड़ दियां पूरियां भारियां कुर्सियां जिहड़ियां पहलां हुंदियां सी अपने पिंडां च, उन्हां ने कुर्सी चक्की 96 साल दे सिर सिर ते धर ली। मैं क्या बापू जी एक मिनट रुको रुको, असी चक लैने असी चक लैने। मैं कहना सी असी 4-5 जने सी, उह कहिंदा तू आपदी लियाई आपदे बोझ चक ला, तू मेरी नूं रहिण दे। ऐं कह के लै गए जी बाहर बैठ गए। देखो पहली गल तो एक अपने कहावत आ भी खेती है जिहड़ी दुनिया के किसी कोने च जा वड़ो किसान नाल उही हुंदी आ, कोई बड़ा फर्क नहीं पैंदा। आस्ट्रेलिया खेती प्रधान मुल्क नहीं है तो खेती करना भी नहीं चाहुंदा। वो तो समां दी पिछे जो उन्हें एक मुहिम चलाई सी, सानू 1.5 लाख डॉलर गिफ्ट दिता सी वी आ लै 1.5 लाख डॉलर ते आपदी फसल वाह दे, जमीन रख ला खाली, घर रख ला, ट्रैक्टर रख ला, पर बीजी ना इत्थे 5 साल अगले। क्योंकि जिवें कुदरत की गल आई, वो कुदरत दे बहुत नेड़े आ ते कुदरत नूं प्यार इन्ना क करदे आ, जिहड़ा बाबे नानक की असली धरती उह आ। तां उस दे विच उह की करदे आ वी खेती जे करनगे तां पाणी दी वेस्टेज ज़्यादा आ उहनां नूं लगदा वी पाणी आस्ट्रेलिया च है नहीं, बहुत थोड़ा पानी है, इको रिवर आ उहदे नाल ही बस वो टाइम पास करते। जे 2-3 साल मीह ना आए तो ड्राउट पै जाती है, तो ड्राउट के जिहदे कोले जिवें मेरे कोले इस टाइम 300 मेगा लीटर पानी आ, तो मैनू इत्थों तक भी आ गया आ जाता भी तुसीं 10% यूज़ कर सकते हो, यानी कि 30 मेगा लीटर, तो 30 मेगा लीटर ना मैं आपके ट्री बचा सकता, फ्रूट नहीं लै सकता उन्हां तों। सो इस करके खेती का मसला कोई बड़ा चंगा नहीं, उत्थे भी फर्क सिर्फ इन्ना का भी जिहड़े कोऑपरेटिव अदारे आ वो बहुत सोहना काम करी जाते, जिन्हां चों सब तो वड्डा तां एक वैस्टर्न आस्ट्रेलिया च कणक दे उत्ते बनाया सी जिमीदारा ने, वो अदारे दा तुसीं गूगल करोगे तुसीं हैरान रहोगे वो दुनिया दे विच उन्हां दा नाम, क्योंकि जिमीदारा ने इकट्ठे होकर बनाया होया। उदू बाद अगला हैगा एक साडे बलगूलिए दे विच बेरी फार्मर, सब तो वड्डी गल आ कल्ले पंजाबियां ने बनाया सी, 80 पंजाबियां ने रल के बनाया सी, ते इस टाइम वो कल्ला कल्ला अदारा है जां वी वो आपदी फसल दा रेट आप तय करदे आ, उन्हां दी मर्जी आ वी जिहड़े भाव नूं देणी आ, तो वो बहुत वधिया उन्हां दी मोनोपोली चल रही आ। असी हुण अंगूर पैदा करते हैं संतरे करते हैं, असी जुड़े हुए हैं कि CCW नाँ की एक संस्था, वह भी 6000 जिमीदार ने रल के बनाई हुई आ, तो असी उत्थे भी हक कट्ठे होकर तो लै रहे हैं। गवर्नमेंट करती है वेले वेले सर थोड़ी बहुत सपोर्ट, पर उत्थे इनकम टैक्स भी है खेती के उत्ते, GST फ्री है उत्थे खेती के उत्ते, तुहानू GST जिन्नी असी भरते हैं सानू वापस आ जाती है। हाँ वो की करते हैं तुहानू उन्हां दा एक मैथड जिहा यार, आस्ट्रेलिया सिंपल जी गल कही है तो तुहानू अमीर नहीं होण दिंदे। जिहड़े कोई अमीर होंदे आ 5-7% लोग ही होंदे जिन्हां दे पैर हेठ बटेरा आउंदा, वो तुहानू रोटी खांदा रखदे आ बस, जिन्ना कि तुसीं अगे वधी जाओगे उन्हां दा टैक्स वाली सूई वधी जाऊगी। 18 तो लैके 48% तक टैक्स आ देख लो जी। उत्थे एक डॉक्टर का मैं पिछले जे पैकेज की गल करवाई, 7 लख का पैकेज दिता जी उन्होंने विक्टोरिया के एक सूबे पिंड च, तो डॉक्टर मैं आख यार 7 लख डॉलर मैं ना रखता उत्थे, 50,000 डॉलर कोई कमावे तो बल्ले बल्ले, पर जो मैं आफ्टर टैक्स देखा तो 50% जो कट लिया उन्हें टैक्स कट लिया, तो रह गई गल उत्थे आ गई फिर। सो इस करके खेती दा च कोई बड़ा नहीं मैं कह सकता, हाँ इन्ना कहेगा भी तुहाडी सुनवाई बहुत छेती है, नहीं हैगा साल भर बॉर्डर ते बैठ के फिर भी सुनवाई ना होगी, 700 बंदा मार के भी ना सुनवाई, वो नहीं है वो, जे तुसीं सुनवाई एक ईमेल भी पाती किसी ने तो ईमेल का भी जवाब आऊगा। मैं दुनिया च कहना हुंदा भी आस्ट्रेलिया एक इहो जिहा मुल्क आ जे उत्थे सही ढंग नाल कोई जांच कावजा हुंदा एक नंबर च सही ढंग नाल तो 5 साल च तुहानूं पैरां सिर कर दिंदा। किसी भी मुल्क 5 साल कोई बंदा घर का मालिक नहीं बनता, पर उत्थे भावें किश्तां हुंदियां उहदियां पर उहनूं ऐं कहिंदा हो जांदा भी इस धरती ते मेरा घर हैगा, इह 5 सालां च ही हो जांदा, बड़ा लम्मा चौड़ा रैर नहीं है। पर गल उत्थे आ जांदी है जदों साडे बंदे गलत तरीके नाल जांदे आ, मिसयूज़ करदे आ, हरेक चीज़ नूं पुट्ठा सिद्धा एक्शन करदे आ, वो किते ना किते होरां लई भी राह बंद कर दिंदे आ, ते वो बहुत गलत आ। पर जिहड़े सच्चे सीधे ढंग नाल जांदे आ वो बहुत छेती कामयाब हुंदे आ, मुंडियां नालों कुड़ियां छेती कामयाब हुंदियां। मुंडियां दी कई वारी मैं देखदा हुंदा वी वो 20 डॉलर ते ट्रक चला रहे हुंदे आ, ते कुड़ियां तां 50-50 डॉलर ते 65-65 डॉलर ते रजिस्टर्ड नर्स हुंदियां, जां एज केयर 35-40 डॉलर तो घट्टो घट्ट उहनां दी जॉब शुरू हुंदी आ।
ਸੋ ਪਿੱਛੇ ਜੇ ਉਹ 2009 'ਚ ਇੱਕ ਡਾਕਟਰ ਸਾਹਿਬਾਂ ਨੇ ਬੜੇ ਦੋਸ਼ ਲਾਤੇ ਸੀ ਕੁੜੀਆਂ ਮੁੰਡਿਆਂ ਦੇ ਉੱਤੇ, ਤਾਂ ਉਦੋਂ ਵੀ ਮੈਂ ਲਿਖਿਆ ਸੀ, ਮੈਂ ਕਿਹਾ ਵੀ ਮੈਂ ਤਾਂ ਉਹਨਾਂ ਕੁੜੀਆਂ ਨੂੰ ਜਾਣਦਾ ਜਿਨ੍ਹਾਂ ਨੇ ਦੋ ਦੋ ਘਰ ਉੱਥੇ ਸੈੱਟ ਕਰਤੇ, ਪੇਕੇ ਵੀ ਅਤੇ ਸਹੁਰੇ ਵੀ, ਅਤੇ ਪਤਾ ਨਹੀਂ ਉਹ ਕਿਹੜੀਆਂ ਕੁੜੀਆਂ ਦੀ ਗੱਲ ਕਰ ਰਹੀ ਸੀ। ਸੋ ਇਸ ਕਰਕੇ ਮੇਰਾ ਇਹ ਮੰਨਣਾ ਵੀ ਤੁਸੀਂ ਜੇ ਸਟੂਡੈਂਟ ਦੇ ਤੌਰ 'ਤੇ ਜਾਣਾ, ਗਲਤ ਪੇਪਰ ਲਾ ਕੇ ਗਲਤ ਇਨਫੋਰਮੇਸ਼ਨ ਦੇ ਕੇ ਨਾ ਜਾਓ, ਸਹੀ ਤਰੀਕੇ ਨਾਲ ਜੇ ਤੁਸੀਂ 80% ਇਲੀਜੀਬਲ ਹੋ, 20% ਤੁਸੀਂ ਐਡਜਸਟਮੈਂਟ ਕਰ ਸਕਦੇ ਹੋ ਕਿਵੇਂ ਨਾ ਕਿਵੇਂ, ਉਹ ਆਪ ਕਹਿੰਦੇ ਆ ਵੀ ਸਮਾਰਟ ਪਲੇ ਕਰ ਸਕਦੇ ਹੋ ਤੁਸੀਂ, ਪਰ ਮੂਰਖ ਬਣਾ ਕੇ ਨਹੀਂ ਤੁਸੀਂ ਜਾ ਸਕਦੇ। ਮੂਰਖ ਬਣਾ ਕੇ ਜਾਓਗੇ ਆਸਟ੍ਰੇਲੀਆ ਕਦੇ ਵੀ ਕਿਸੇ ਨੂੰ ਪੱਕਾ ਨਹੀਂ ਕਰਦਾ। ਫਿਰ ਮੈਂ 12-12 ਸਾਲ ਬਾਅਦ ਵਾਪਸ ਆਉਂਦੇ ਵੀ ਦੇਖਿਆ। ਦੂਜੀ ਜਿਹੜੀ ਤੁਸੀਂ ਸਾਹਿਤਕਾਰਾਂ ਦੀ ਗੱਲ ਕੀਤੀ ਆ, ਅਸੀਂ ਉੱਥੇ ਬੜੀਆਂ ਸੰਸਥਾਵਾਂ ਬਣਾ ਰੱਖੀਆਂ ਜੀ, ਮੈਂ ਵੀ ਖੁਦ ਇੱਕ ਪੰਜਾਬੀ ਕਲਚਰ ਐਸੋਸੀਏਸ਼ਨ ਆਫ ਸਾਊਥ ਆਸਟ੍ਰੇਲੀਆ ਬਣਾਈ ਹੋਈ ਆ। ਸਾਨੂੰ ਚਾਅ ਚੜ੍ਹ ਜਾਂਦਾ ਜਦੋਂ ਕੋਈ ਸਾਹਿਤਕਾਰ ਆਉਂਦਾ ਉੱਥੇ। ਅਸੀਂ ਕੀ ਕਰਦੇ ਹਾਂ, ਅਸੀਂ ਸਾਰੇ ਆਸਟ੍ਰੇਲੀਆ 'ਚ ਇੱਕ ਬਹੁਤ ਹੀ ਵਧੀਆ ਗੁੱਡ ਥਿੰਗ ਜਿਹੜੀ ਮੈਂ ਕਹਿਣਾ, ਅਸੀਂ ਲੱਖ ਲੜੀਏ, ਲੱਖ ਭਿੜੀਏ। ਕੋਈ ਰਾਗੀ ਸਿੰਘ ਆ ਜਾਵੇ, ਕੋਈ ਲਟਰੇਰੀ ਬੰਦਾ ਆ ਜਾਵੇ, ਕੋਈ ਲੀਡਰ ਆ ਜਾਵੇ ਜਿਹੜਾ ਚੰਗਾ, ਅਸੀਂ ਉਹਨੂੰ ਹੱਥਾਂ 'ਤੇ ਚੱਕ ਕੇ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਇੱਕ ਦੂਜੇ ਨਾਲ ਚੇਨ ਬਣੀ ਹੋਈ ਆ ਵੀ ਲਓ ਜੀ ਸਿਡਨੀ ਵਾਲੇ ਉਹ ਕਰ ਦਿਓ, ਆ ਮੈਲਬਰਨ ਵਾਲੇ ਕਰ ਦਿਓ, ਅਤੇ ਸਾਰੇ ਥਾਂ 'ਤੇ ਉਹਨਾਂ ਦੀ ਰੂਬਰੂ ਰੱਖਦੇ ਹਾਂ, ਵਧੀਆ ਉਹਨਾਂ ਦਾ ਇੱਜ਼ਤ ਮਾਣ ਕਰਦੇ ਹਾਂ, ਅਤੇ ਉਹਦੇ ਨਾਲ ਚਿਣਗ ਵੀ ਲੱਗਦੀ ਆ। ਹੁਣ ਤੱਕ ਅਸੀਂ ਉੱਥੇ ਜੇ ਮੈਂ ਪੰਜਾਬੀ ਕਲਚਰ ਐਸੋਸੀਏਸ਼ਨ ਕਹੂੰ, ਆ ਪਾਤਰ ਸਾਹਿਬ, ਮੰਨੂ ਸਾਹਿਬ, ਜਫਰ ਸਾਹਿਬ, ਸਾਰੇ ਜਣੇ ਕਿ ਜਿੰਨੇ ਮਸ਼ਹੂਰ ਨਾਂ ਉਹ ਜਾ ਚੁੱਕੇ ਆ, ਅਤੇ ਸਭ ਦੇ ਬਹੁਤ ਸੋਹਣੇ ਪ੍ਰੋਗਰਾਮ ਕੀਤੇ ਆ, ਅਤੇ ਜਦੋਂ ਇੱਥੇ ਆਈਦਾ ਤਾਂ ਉਹ ਕਹਿੰਦੇ ਵੀ ਆ ਵੀ ਆਸਟ੍ਰੇਲੀਆ ਦੇ ਵਿੱਚ ਜਿਹੜੇ ਸੁਣਨ ਵਾਲੇ ਆ ਬੰਦੇ, ਅਤੇ ਬਹੁਤ ਇਸ ਟਾਈਮ ਉਹਦੇ ਫਾਇਦੇ ਇਹ ਹੋਏ ਆ ਵੀ ਜਦੋਂ ਮੈਂ ਲਿਖਣ ਲੱਗਿਆ ਟਾਵਾਂ ਟਾਵਾਂ ਲਿਖਾਰੀ ਸੀ, 3-4 ਪੁਰਾਣੇ ਬੰਦੇ ਸੀਗੇ ਸਾਡੇ ਜਿਹੜੇ ਵੱਡੇ ਨਾਂ ਸੀ ਜਿਹੜੇ ਕਿ ਉਦੋਂ ਤੱਕ ਬਜ਼ੁਰਗ ਹੋ ਚੁੱਕੇ ਸੀਗੇ, ਪਰ ਨਵਿਆਂ 'ਚ ਬਹੁਤ ਘੱਟ ਸੀ। ਅਤੇ ਹੁਣ ਪੁਜੀਸ਼ਨ ਇਹ ਆ ਵੀ ਸਾਡੇ ਹਰ ਸ਼ਹਿਰ 'ਚ 5-5, 4-4 ਸੰਸਥਾਵਾਂ ਬਣੀਆਂ ਹੋਈਆਂ, ਅਤੇ ਅਣਗਿਣਤ ਲਿਖਾਰੀ ਪੈਦਾ ਹੋ ਰਿਹਾ, ਕੁੜੀਆਂ ਮੁੰਡੇ ਬਹੁਤ ਸੋਹਣਾ ਲਿਖ ਰਹੇ। ਸੋ ਇਹ ਲਿਟਰੇਰੀ ਕੰਮ ਕੰਮਾਂ ਕਰਕੇ ਆ। ਬਿਲਕੁਲ ਜੀ ਬਿਲਕੁਲ, ਅੱਜ ਕੱਲ੍ਹ ਉਹ ਕੇਲਿਆਂ ਤੋਂ ਬਦਲ ਕੇ ਬੇਰੀ 'ਚ ਆ ਗਏ ਜੀ ਉਹ ਸਾਰੇ, ਜਿਹੜੀ ਆ ਬੇਰੀ ਦੀ ਸੰਸਥਾ ਚਲਾ ਰਹੇ ਉਹੀ ਚਲਾ ਰਹੇ, ਅਤੇ ਸਭ ਤੋਂ ਤਰੀ ਵਾਲੇ ਪੰਜਾਬੀ ਆ ਉਹਨਾਂ ਨੂੰ ਮੈਂ ਕਹਿਣਾ ਹੁੰਦਾ। ਇਹ ਜ਼ਿਆਦਾਤਰ ਬਲਗੂਲਗੇ ਏਰੀਏ 'ਚ ਵੱਸਦੇ ਆ ਜੀ, ਕੌਪਸ ਹਾਰਬਰ ਦੇ ਵਿੱਚ, ਉੱਥੇ ਇਹਨਾਂ ਦੇ ਜਾਣੀ ਕਿ ਇੱਕ ਬੇਰੀ ਦੀ 80-90 ਫਾਰਮਰਾਂ ਦੀ, ਤਾਂ ਉਹ ਹੁਣ ਤਾਂ 100 ਤੋਂ ਟੱਪ ਗਿਆ। ਉਹ ਇੱਕ ਸੰਸਥਾ ਚਲਾਉਂਦੇ ਆ, ਉੱਥੇ ਪਹਿਲਾ ਗੁਰੂ ਘਰ ਵੀ ਹੈ, ਉੱਥੇ ਬਹੁਤ ਸੋਹਣਾ ਸਿਸਟਮ ਜਿਹੜਾ ਉਹਨਾਂ ਨੇ ਮੈਨੇਜ ਕੀਤਾ ਹੋਇਆ। ਇਹ ਵੱਖਰੀ ਗੱਲ ਆ ਵੀ ਲੜਦੇ ਵੀ ਰਹਿੰਦੇ ਆ, ਉਹ ਤਾਂ ਸਾਰਾ ਕੁਛ ਹੀ ਹੁੰਦਾ, ਜਿੱਥੇ 4 ਪੈਸੇ ਆਏ ਉਹ ਤਾਂ ਆਪਣਾ ਭਾਈਚਾਰਾ ਵੀ ਅਸੀਂ ਇੱਕ ਦੂਜੇ ਨਾਲ ਥੋੜ੍ਹਾ ਬਹੁਤ ਕਰਦੇ ਰਹਿੰਦੇ ਹਾਂ, ਉਹ ਇੱਕ ਨੋਰਮਲ ਜਿਹੀਆਂ ਗੱਲਾਂ। ਪਰ ਕੁੱਲ ਮਿਲਾ ਕੇ ਉਹ ਬੰਦੇ ਹੈਗੇ ਆ ਜੀ, ਕੁਛ ਇੱਕ ਉਦੋਂ ਵੀ ਪਹਿਲਾਂ ਦੇ ਕੇਨਸ ਦੇ ਵਿੱਚ ਗੰਨੇ ਦੀ ਖੇਤੀ ਕਰ ਰਹੇ, ਬਹੁਤ ਪੁਰਾਣੇ ਪਰਿਵਾਰ ਬੈਠੇ ਆ, 150-200 ਸਾਲ ਪਹਿਲਾਂ, ਅਤੇ ਬਹੁਤ ਸਾਰੀਆਂ ਪੈੜਾਂ ਮਿਲਦੀਆਂ ਪੰਜਾਬੀਆਂ ਦੀਆਂ ਓਰਿਜਨਲਾਂ 'ਚ, ਜਿਹੜੇ ਉੱਥੋਂ ਦੇ ਮੂਲ ਨਿਵਾਸੀ ਆ ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ, ਉਹਨਾਂ ਦੇ ਨਾਵਾਂ ਮਗਰ ਸਿੰਘ ਲੱਗਿਆ ਮਿਲਦਾ ਬਹੁਤ ਥਾਂ 'ਤੇ। ਤਾਂ ਫਿਰ ਸਾਨੂੰ ਉੱਥੇ ਪੜਤਾਲਣਾ ਪੈਂਦਾ ਵੀ ਸਿੰਘ ਕਿਉਂ ਆ, ਤਾਂ ਉਹ ਪਤਾ ਲੱਗਦਾ ਵੀ ਜਦੋਂ ਪੁਰਾਣੇ ਸਿੱਖਾਂ ਨੂੰ ਇੱਥੋਂ ਨਾ ਘੋੜੇ ਸਾਂਭਣ ਸੁੰਭਣ ਵਾਸਤੇ ਫੌਜੀ ਲੈ ਕੇ ਗਏ ਸੀ, ਅਤੇ ਉਹਨਾਂ ਨੇ ਉੱਥੋਂ ਦੇ ਮੂਲ ਨਿਵਾਸੀਆਂ ਨੂੰ ਕੁੜੀਆਂ ਨਾਲ ਵਿਆਹ ਵੂਹ ਕਰਾ ਕੇ ਅਤੇ ਉੱਥੇ ਉਹਨਾਂ ਦੀ ਜਨਰੇਸ਼ਨ ਚੱਲ ਪਈ, ਪਰ ਉਹਨਾਂ ਨੂੰ ਜ਼ਿਆਦਾ ਨਹੀਂ ਪਤਾ, ਉਵੇਂ ਹੀ ਰਹਿਣਾ ਪਸੰਦ ਕਰਦੇ ਆ, ਇੰਨਾ ਜ਼ਰੂਰ ਖੁਸ਼ ਹੁੰਦੇ ਵੀ ਅਸੀਂ ਸਿੰਘ ਲਿਖਦੇ ਹਾਂ। ਅਤੇ ਮੈਂ ਕਈਆਂ ਨਾਲ ਇੰਟਰਵਿਊ ਵੀ ਕੀਤੀ, ਮੈਂ ਕਿਹਾ ਵੀ ਉਹਨਾਂ ਤੱਕ, ਤਾਂ ਉਹਨਾਂ ਨੂੰ ਜ਼ਿਆਦਾ ਨਹੀਂ, ਉਹਨਾਂ ਨੂੰ ਉਸ ਤੋਂ ਵੱਧ ਪਤਾ ਅਗਲੀਆਂ ਜਨਰੇਸ਼ਨ ਨੂੰ, ਕਿਉਂਕਿ ਉਹਨਾਂ ਨੂੰ ਇਹ ਧਾਰਨਾ ਮੰਨੀ ਜਾਂਦੀ ਹੈ ਵੀ ਉੱਥੋਂ ਦੀਆਂ ਸਰਕਾਰਾਂ ਨੇ ਉਹਨਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਹੁਣ ਤਾਂ 1.5% ਰਹਿ ਗਏ ਵਿਚਾਰੇ, ਕਿਉਂਕਿ ਇਹਨਾਂ 'ਚ ਕਮਾਈ ਨਾਂ ਦੀ ਕੋਈ ਚੀਜ਼ ਨਹੀਂ ਹੈ। ਜੇ ਮੈਂ ਅਖਬਾਰ ਚਲਾਉਣਾ ਜਾਂ ਰੇਡੀਓ ਜਾਂ ਯੂਟਿਊਬ, ਕਿਸੇ ਚੀਜ਼ 'ਚੋਂ ਇੱਕ ਪੈਸਾ ਵੀ ਨਹੀਂ ਮੈਨੂੰ ਮਿਲਦਾ। ਸੋ ਇਹ ਇੱਕ ਸੱਚਾਈ ਹੈ, ਕੌੜੀ ਸੱਚਾਈ ਹੈ, ਸਾਰਾ ਫਰੀ ਦਾ ਸੌਦਾ। ਇਹ ਤਾਂ ਪਰਮਾਤਮਾ ਨੇ ਇਹ ਆ ਵੀ ਇੱਧਰ ਘਰ ਬਾਰ ਚੰਗਾ ਦੇ ਰੱਖਿਆ, ਬਿਜ਼ਨਸ ਸੈਟਅਪ ਚੰਗੇ ਹੋ ਗਏ, ਅਤੇ ਉਹਨਾਂ 'ਚੋਂ ਕੱਢ ਕੇ ਅਤੇ ਇੱਧਰ ਲਾਈ ਜਾਂਦੇ ਹਾਂ। ਕਿਤੇ ਕਿਤੇ ਘਰ ਦੇ ਨਾਰਾਜ਼ ਹੋ ਜਾਂਦੇ ਆ, ਕਹਿ ਦਿੰਦੇ ਆ, ਤਾਂ ਫਿਰ ਮੈਂ ਉਹਨਾਂ ਨੂੰ ਕਹਿ ਦਿੰਦਾ ਹੁੰਦਾ ਵੀ ਜੇ ਮੈਂ ਦਾਰੂ ਪੀਂਦਾ ਹੁੰਦਾ, ਸਿਗਰਟ ਪੀਂਦਾ ਹੁੰਦਾ, $100 ਰੋਜ਼ ਖਰਚਦਾ ਹੀ, ਤਾਂ 3,000 ਮਹੀਨੇ ਦਾ ਖਰਚਾ, ਅਤੇ 3,000 ਮੈਂ ਇੱਧਰ ਲਾ ਦਿੰਦਾ। ਸੋ ਇਸ ਕਰਕੇ ਚੱਲੀ ਜਾ ਰਿਹਾ ਕੰਮ, ਅਤੇ ਕੁਛ ਉਹਦੇ 'ਚ ਕੱਢਣ ਪਾਉਣ ਨੂੰ ਹੈ ਨਹੀਂ। ਸਿਰਫ ਇਹ ਆ ਵੀ ਜਿਹੜੀ ਉਹ ਵਾਹ ਜੀ ਵਾਹ ਅਤੇ ਬੱਲੇ ਬੱਲੇ ਆਤਾ ਸਿਰਾ, ਉਹ ਜੇ ਅੱਜ ਵੀ ਤੁਸੀਂ ਇੰਨੇ ਸਾਲਾਂ ਬਾਅਦ ਯਾਦ ਕਰ ਰਹੇ ਹੋ, ਤਾਂ ਇਹ ਚੀਜ਼ਾਂ ਮਨ ਨੂੰ ਖੁਸ਼ੀ ਦਿੰਦੀਆਂ। ਪਰ ਇਹਨਾਂ 'ਤੇ ਮੈਂ ਤੁਹਾਨੂੰ ਉਹੀ ਗੱਲ ਸੁਣਾਉਣਾ ਹੁੰਦਾ ਵੀ ਕਿਤੇ ਇੱਕ ਕੋਈ ਰਾਗੀ ਸਿੰਘ ਸੀ ਜੀ, ਅਤੇ ਉਹਨੇ ਕਿਤੇ ਕੀਰਤਨ ਕੀਤਾ ਬਹੁਤ ਸੋਹਣਾ, ਅਤੇ ਪ੍ਰਬੰਧਕਾਂ ਨੇ ਸੁਣ ਸੁਣ ਕੇ ਕੀਰਤਨ 'ਤੇ ਉਹਨੂੰ ਰਿਕਸ਼ਾ ਕਰਵਾਇਆ, ਕਹਿੰਦੇ ਵੀ ਸਟੇਸ਼ਨ 'ਤੇ ਜਾਣਾ ਸੀ ਉਹਨੇ, ਅਤੇ ਰਿਕਸ਼ਾ ਕਰਾ ਕੇ ਕਹਿੰਦੇ ਬਹੁਤ ਬਹੁਤ ਧੰਨਵਾਦ ਜੀ ਰਾਗੀ ਸਿੰਘ ਜੀ, ਅਤੇ ਉਹ ਵਿਚਾਰਾ ਚੱਲਾ ਗਿਆ ਰਾਗੀ ਸਿੰਘ ਰਿਕਸ਼ੇ 'ਤੇ ਬੈਠ ਕੇ। ਜਾ ਕੇ ਜੋ ਸਟੇਸ਼ਨ 'ਤੇ ਉਤਰਦੇ ਆ, ਅਤੇ ਰਿਕਸ਼ੇ ਵਾਲੇ ਨੇ ਖੜਾ ਲਿਆ, ਅਤੇ ਰਾਗੀ ਸਿੰਘਾਂ ਦੇ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਉਹਦਾ ਧੰਨਵਾਦ ਨਾ ਨਹੀਂ ਸਰ ਦਾ, 10 ਰੁਪਏ ਕੱਢ ਪਈ ਰਾਗੀ ਨੂੰ,
ਕਹਿੰਦਾ ਅੱਛਾ ਤੇਰੇ ਕੋਲ ਚੱਲਦਾ ਨਹੀਂ ਧੰਨਵਾਦ? ਕਹਿੰਦਾ ਨਾ ਮੇਰੇ ਕੋਲ ਨਹੀਂ। ਕਹਿੰਦਾ ਚੰਗਾ ਫਿਰ ਮੈਨੂੰ ਪ੍ਰਬੰਧਕਾਂ ਕੋਲ ਲੈ ਚੱਲ ਦੁਬਾਰੇ। ਪ੍ਰਬੰਧਕਾਂ ਕੋਲ ਆ ਗਏ, ਆ ਕੇ ਆਹਦਾ ਜੀ ਪ੍ਰਬੰਧਕ ਜੀ ਗੱਲ ਇਹ ਆ ਵੀ ਜਿਹੜਾ ਕੁਛ ਤੁਸੀਂ ਮੈਨੂੰ ਦਿੱਤਾ ਸੀ ਉਹ ਚੱਲਿਆ ਨਹੀਂ ਉੱਥੇ ਤੁਹਾਡੇ ਕੋਲ, ਸੋ ਇਹ ਬਾਹ ਜੀ ਬਾਹ ਕਿਤੇ ਚੱਲਦੀ ਨਹੀਂ, ਇਹ ਇਕੱਲੀ ਆਪਦੀ ਖੁਸ਼ੀ ਆ ਬਸ। ਸੋ ਇਹ ਆ ਗੱਲ। ਅਕਸਰ ਇੱਕ ਮੈਂ ਬਾਬੇ ਨਾਨਕ ਦੀ ਇੱਕ ਹੋਰ ਗੱਲ ਮੈਨੂੰ ਬੜੀ ਵਧੀਆ ਐਤਕੀ ਲੱਗੀ, ਉਹ ਵੀ ਮੈਂ ਸਭ ਨਾਲ ਸ਼ੇਅਰ ਕਰਦਾ। ਉਹ ਜਿਨ੍ਹਾਂ ਦੇ ਘਰ ਮੈਂ ਰੁਕਿਆ ਸੀ, ਜਿਹੜੇ ਉਹਨਾਂ ਦੇ ਫਾਦਰ ਸਾਹਿਬ ਸੀ, ਅੱਬਾ ਕਹਿੰਦੇ ਸੀ ਉਹਨੂੰ ਸਾਰੇ ਜਾਣੇ, ਅਤੇ ਮੈਂ ਵੀ ਅੱਬਾ ਕਹਿਣ ਲੱਗ ਗਿਆ। 6 ਫੁੱਟ ਦੇ ਨੇੜੇ ਕੱਦ ਸੀ, 6 ਤੋਂ ਉੱਤੇ ਹੀ ਕੱਦ ਹੋਊਗਾ, ਅਤੇ ਬੜੇ ਡੀਲ ਡੋਲ ਵਾਲੇ ਸੀ, ਅਤੇ ਪੁਰਾਣੇ ਮੈਟ੍ਰਿਕ ਪੜ੍ਹੇ ਸੀਗੇ, ਅਤੇ ਉਹ ਆ ਕੇ ਮੇਰੇ ਕੋਲ ਬਹਿ ਜਾਂਦੇ ਮੰਜੇ 'ਤੇ, ਅਤੇ ਗੱਲਾਂ ਕਰਨ ਲੱਗ ਜਾਂਦੇ, ਕੋਈ ਨਾ ਕੋਈ ਇੱਧਰ ਲੀਆਂ ਉੱਧਰ ਲੀਆਂ। ਹਾਲਾਂਕਿ ਉਹਨਾਂ ਦਾ ਕੋਈ ਵੰਡ ਨਾਲ ਕੋਈ ਸੰਬੰਧ ਨਹੀਂ ਸੀ ਕਿਸੇ ਨਾਲ, ਕੋਈ ਪੀੜ ਨਹੀਂ ਸੀ ਉਹਨਾਂ ਕੋਲ, ਉੱਥੋਂ ਦੇ ਸੀ, ਅਸੀਂ ਇੱਥੋਂ ਦੇ ਸੀ, ਸਾਡਾ ਵੀ ਕੋਈ ਵੰਡ ਨਾਲ ਸੰਬੰਧ ਨਹੀਂ ਸੀ। ਪਰ ਉਹ ਮੈਨੂੰ ਇੱਕ ਦਿਨ ਆ ਕੇ ਬੋਲਿਆ ਵੀ ਯਾਰ ਤੂੰ ਆ ਤੇਰੇ ਬਾਬੇ ਨਾਨਕ ਦੀਆਂ ਸੁਣਾ ਖਾਂ 4 ਗੱਲਾਂ, ਕਹਿੰਦਾ ਮੈਨੂੰ ਉਹਦਾ। ਅਤੇ ਮੈਂ ਕਿਹਾ ਚੱਲ ਬਾਬਾ ਜੀ ਸੁਣਾ ਦਿੰਦੇ ਹਾਂ। ਬਾਬਾ ਬੈਠ ਆਪਾਂ ਜੀ ਆਪਦੀ ਬੁੱਧੀ ਮੁਤਾਬਕ ਬਾਬੇ ਨਾਨਕ ਦੇ ਚੀਜ਼ਾਂ ਸੀਗੀਆਂ ਜਿਹੜੀਆਂ ਆਪਾਂ ਬਚਪਨ ਤੋਂ ਸਾਖੀਆਂ ਸੁਣਦੇ ਆਏ ਹਾਂ। ਮੈਂ ਸ਼ੇਅਰ ਕਰਦਾ ਗਿਆ ਅਤੇ ਉਹ ਇੰਨੇ ਇੰਟਰਸਟ ਨਾਲ, ਹਲਾ ਅੱਛਾ ਵਾਹ ਜੀ ਵਾਹ ਧਾਨਾ ਜੀ ਧਾਨਾ, ਐਂ ਕਰਕੇ ਸੁਣੀ ਗਿਆ ਜੀ ਅਤੇ ਆਪਾਂ ਸੁਣਾਈ ਗਏ। ਐਂਡ 'ਤੇ ਕੀ ਜਿਹੜਾ ਸੀਨ ਹੁੰਦਾ ਉਹ ਸੀਨ ਮੈਨੂੰ ਬੜਾ ਪਿਆਰਾ ਲੱਗਦਾ ਅਤੇ ਮੈਂ ਕਿਸੇ ਨਾ ਕਿਸੇ ਆਪਦੇ ਲੇਖ 'ਚ ਜ਼ਰੂਰ ਉਹਨੂੰ ਦਰਜ ਕਰੂੰਗਾ। ਪਰ ਮੈਂ ਜਿਹੜਾ ਉਹ ਮਾਣਿਆ, ਮੈਨੂੰ ਨਹੀਂ ਲੱਗਦਾ ਮੈਂ ਉਹਨੂੰ ਅੱਖਰਾਂ 'ਚ ਪਰੋ ਸਕਦਾ ਬੋਲ ਕੇ ਜਾਂ ਦੱਸ ਕੇ। ਐਂਡ 'ਤੇ ਮੈਨੂੰ ਉਹਦਾ ਕਹਿੰਦਾ ਚੰਗਾ ਫਿਰ ਮੈਨੂੰ ਇੱਕ ਗੱਲ ਦੱਸ, ਤੂੰ ਤਾਂ ਹੁਣ ਬਹੁਤ ਸੁਣਾਤੀ ਆ, ਕਹਿੰਦਾ ਮੇਰੀ ਇੱਕ ਗੱਲ ਦੱਸ ਮੈਨੂੰ ਉਹਦਾ। ਮੈਂ ਕਿਹਾ ਜੀ ਕੀ? ਹੁਣ ਉਹਨਾਂ ਦੀ ਆਪਾਂ ਜਦੋਂ ਬੋਲਦੇ ਹਾਂ ਆਪਾਂ ਥੋੜ੍ਹਾ ਸਤਿਕਾਰ ਦੀ ਭਾਸ਼ਾ ਆਪਣੀ ਹੋਰ ਹੁੰਦੀ ਆ, ਆਪਾਂ ਤਾਂ ਇਕੱਲਾ ਨਾਨਕ ਕਹਿਣ ਤੋਂ ਵੀ ਗੁਰੇਜ਼ ਕਰਦੇ ਹਾਂ, ਆਪਾਂ ਤਾਂ ਪੂਰੇ ਸਤਿਕਾਰ ਨਾਲ ਬੋਲਦੇ ਹਾਂ ਕਿਉਂਕਿ ਸਾਡੀ ਭਾਵਨਾਵਾਂ ਜੁੜੀਆਂ। ਉਹ ਕਹਿੰਦਾ ਯਾਰ ਕਹਿੰਦਾ ਤੂੰ ਸਾਰੀਆਂ ਗੱਲਾਂ ਸੁਣ ਲਈਆਂ ਮੈਂ ਤੇਰੀਆਂ, ਮੈਨੂੰ ਇੱਕ ਗੱਲ ਦਾ ਜਵਾਬ ਦੇ ਦੇ। ਕਹਿੰਦਾ ਜਦੋਂ ਤੁਸੀਂ ਸਾੜਨ ਲੱਗੇ ਸੀ ਉਹਦੀ ਸਰੀਰ ਨੂੰ ਤਾਂ ਸੜਿਆ ਕਿਉਂ ਨਹੀਂ ਫਿਰ ਮੈਨੂੰ ਇਹ ਦੱਸ? ਕਹਿੰਦਾ ਪੂਰਾ ਭੱਜ ਕੇ ਬੋਲਿਆ। ਹੁਣ ਆਪਾਂ ਤਾਂ ਐਂ ਵੀ ਨਹੀਂ ਕਹਿ ਸਕਦੇ ਸੀ, ਆਪਾਂ ਤਾਂ ਸੰਸਕਾਰ ਕਹਿੰਦੇ ਜਾਂ ਹੋਰ ਕਹਿੰਦੇ, ਉਹਨਾਂ ਨੇ ਮਾਫੀ ਚਾਹੁਣਾ, ਉਹਨਾਂ ਨੇ ਜਿਹੜੇ ਸ਼ਬਦ ਬੋਲੇ ਆ ਮੈਂ ਉਹੀ ਦੱਸ ਰਿਹਾ। ਮੈਂ ਹਜੇ ਕੋਈ ਸੋਚਦਾ ਜਵਾਬ ਦਿੰਦਾ, ਉਹਨੇ ਆਪਦਾ ਪਰਨਾ ਜਿਹਾ ਸੀ ਦੂਰਾ ਤੀਰਾ ਚੌਰਾ ਕਰਿਆ, ਮੋਢੇ 'ਤੇ ਧਰਿਆ ਇੱਥੇ, ਅਤੇ ਖੜ੍ਹਾ ਹੋ ਗਿਆ ਦਾ ਉਹ ਤੁਹਾਡਾ ਬਾਬਾ ਨਾਨਕ ਹੈ ਹੀ ਨਹੀਂ ਸੀ, ਸੜਦਾ ਕਿਵੇਂ, ਅਸੀਂ ਫਿਰ ਦਫਨ ਕੀਤਾ ਉਹਦਾ ਸਾਡਾ ਸੀ। ਜਦੋਂ ਐਂ ਕਰਕੇ ਗਹਿ ਕੇ ਗਿਆ ਨਾ ਤਾਂ ਮੈਂ ਰੋਣ ਲੱਗ ਗਿਆ। ਮੈਂ ਕਿਹਾ ਇਹ ਆ ਸਾਡੇ ਬਾਬੇ ਨਾਨਕ ਦੀ ਬਿਊਟੀ, ਇਹ ਆ ਬਾਬੇ ਨਾਨਕ ਦੀ ਕਮਾਈ, ਜਿਹਨੂੰ ਉਹ ਬੰਦਾ ਇੱਕ ਘੰਟਾ ਉਹਦੀਆਂ ਸਾਰੀਆਂ ਗੱਲਾਂ ਸੁਣ ਕੇ ਅਖੀਰ 'ਚ ਮੈਨੂੰ ਇਹ ਕਹਿ ਗਿਆ ਤੇਰਾ ਨਹੀਂ ਸੀ ਉਹ ਮੇਰਾ ਸੀ। ਸੋ ਉਹਦੀ ਇੰਨੀ ਸਾਂਝ ਸੀ, ਅਤੇ ਇਸ ਚੀਜ਼ ਦਾ ਮੈਨੂੰ ਮਾਣ ਉਦੋਂ ਵੀ ਹੋਇਆ ਜਦੋਂ ਨਨਕਾਣਾ ਸਾਹਿਬ ਗਿਆ ਅਤੇ ਉੱਥੇ ਪਤਾ ਲੱਗਿਆ ਸਿੱਖ 3 ਨੰਬਰ 'ਤੇ ਆਉਂਦੇ ਆ ਜਿਹੜੇ ਉੱਥੇ ਜਾਂਦੇ। ਪਹਿਲਾਂ ਉੱਥੇ ਮੁਸਲਮਾਨ ਆਉਂਦੇ ਆ ਸਭ ਤੋਂ ਵੱਧ, 2 ਨੰਬਰ 'ਤੇ ਹਿੰਦੂ ਆਉਂਦੇ ਆ, 3 ਨੰਬਰ 'ਤੇ ਹਾਂ ਸਿੰਧੀ ਉਹ ਹਿੰਦੂ ਆ ਜੀ ਸਾਰੇ, ਉਹ ਅਤੇ 3 ਨੰਬਰ 'ਤੇ ਸਿੱਖ ਉੱਥੇ ਜਾਂਦੇ ਆ। ਸੋ ਇਹ ਸਾਡੇ ਬਾਬੇ ਨਾਨਕ ਦੀ ਬਿਊਟੀ ਸੀ, ਉਸ ਬਾਬੇ ਨਾਨਕ ਦੇ ਅਸੀਂ ਵਾਰਸ ਹਾਂ। ਪਰ ਅਫਸੋਸ ਇਹ ਆ ਵੀ ਅਸੀਂ ਜਿੰਨੀ ਕੁ ਗੱਲ ਸਾਡੇ 'ਤੇ ਢੁੱਕਦੀ ਹੁੰਦੀ ਆ, ਜਿੰਨੀ ਕੁ ਸਾਨੂੰ ਸੂਤ ਆਉਂਦੀ ਆ, ਉੰਨੀ ਕੁ ਵਰਤ ਲੈਂਦੇ ਹਾਂ ਅਤੇ ਬਾਕੀ ਨਹੀਂ ਅਸੀਂ ਵਰਤਦੇ। ਸੋ ਇਹ ਕਿਤੇ ਨਾ ਕਿਤੇ ਸਾਡੀ ਤ੍ਰਾਸਦੀ ਆ। ਮੁੱਕ ਗਏ ਜੀ ਸਵਾਲ ਮੈਨੂੰ ਲੱਗਦਾ, ਫਿਰ ਮੈਂ ਜਿੱਤ ਗਿਆ। ਉਹ ਮੈਂ ਉਹ ਆਪਣੇ ਕਹਿੰਦੇ ਹੁੰਦੇ ਜਸਵੰਤ ਸਿੰਘ ਕਮਲ, ਉਹਨਾਂ ਦੀ ਮੈਂ ਇੱਕ ਇੰਟਰਵਿਊ ਕੀਤੀ ਆ, ਤੁਸੀਂ ਔਨਲਾਈਨ ਪਈ ਆ ਦੇਖਿਓ। ਅੱਛਾ ਕੁਦਰਤੀ ਮੈਂ ਇੱਦਾਂ ਤਾਂ ਵਧੀਆ ਨਹੀਂ, ਪਰ ਵਧੀਆ ਹੋ ਗਈ ਉਹ ਇੰਟਰਵਿਊ, 2 ਕਿਸ਼ਤਾਂ 'ਚ ਪਈ ਆ। ਮੈਂ ਉਹਨਾਂ ਦੀ ਗੱਲ ਦੱਸ ਕੇ ਫਿਨਿਸ਼ ਕਰਦਾ, ਤਾਂ ਦੱਸਦਾ ਵੀ ਉਹ ਮੈਂ ਜਿੱਤਿਆ ਡਿਕਲੇਅਰ ਕਰਦਾ ਨਾ ਆਪਦੇ ਨੂੰ। ਮੈਂ ਉਹਨਾਂ ਕੋਲ ਗਿਆ ਸਰਦੀਆਂ ਦੀ ਰੁੱਤ, ਉਹਨਾਂ ਦੀ ਡੈਥ 2 ਸਾਲ ਪਹਿਲਾਂ ਦੀ ਗੱਲ ਆ ਜੀ, ਜਿਹੜੀ ਇੱਕ ਉਹਨਾਂ ਦੀ ਡੈਥ ਤੋਂ ਬਾਅਦ ਬਹੁਤ ਜ਼ਿਆਦਾ ਵਾਇਰਲ ਫੋਟੋ ਹੋਈ ਆ, ਜਾਮਣੀ ਜੇ ਕਲਰ ਵਾਲੀ, ਉਹ ਸਾਡੀ ਖਿੱਚੀ ਹੋਈ ਫੋਟੋ ਆ, ਅਤੇ ਉਸ ਦਿਨ ਦੀ ਆ ਉਹ। ਤਾਂ ਉਹਨਾਂ ਕੋਲ ਜਦੋਂ ਮੈਂ ਜਾ ਕੇ ਉਹਨਾਂ ਦੀ ਬਾਹਰਲੀ ਕੋਠੀ 'ਚ ਗਿਆ, ਉਹ ਛੋਟੀ ਜਿਹੀ ਕੋਠੀ ਆ, ਅਤੇ ਉਹ ਜਾ ਕੇ ਅੰਦਰ ਕਮਰੇ 'ਚ ਬੈਠ ਗਏ, ਅਤੇ ਠੰਡ ਜੀ ਸੀ ਕਾਫੀ। ਮੈਂ ਕਿਹਾ ਬਾਪੂ ਜੀ ਜੇ ਇਤਰਾਜ਼ ਨਾ ਹੋਵੇ ਬਾਹਰ ਬੈਠੀਏ ਧੁੱਪ 'ਚ। ਕਹਿੰਦੇ ਚੱਲ ਧੁੱਪ 'ਚ ਚੱਲ ਲੈਂਦੇ ਹਾਂ। ਲੱਕੜ ਦੀਆਂ ਪੂਰੀਆਂ ਭਾਰੀਆਂ ਕੁਰਸੀਆਂ ਜਿਹੜੀਆਂ ਪਹਿਲਾਂ ਹੁੰਦੀਆਂ ਸੀ ਆਪਣੇ ਪਿੰਡਾਂ 'ਚ, ਉਹਨਾਂ ਨੇ ਕੁਰਸੀ ਚੱਕੀ 96 ਸਾਲ ਦੇ ਸਿਧਿਆਂ ਸਿਰ 'ਤੇ ਧਰ ਲਈ। ਮੈਂ ਕਿਹਾ ਬਾਪੂ ਜੀ ਇੱਕ ਮਿੰਟ ਰੁਕ ਰੁਕੋ, ਅਸੀਂ ਚੱਕ ਲੈਂਦੇ ਹਾਂ, ਅਸੀਂ ਚੱਕ ਲੈਂਦੇ ਹਾਂ। ਮੈਂ ਕਹਿਣਾ ਸੀ ਅਸੀਂ 4-5 ਜਣੇ ਸੀ। ਉਹ ਕਹਿੰਦਾ ਤੂੰ ਆਪਦੀ ਲਿਆਈ, ਆਪਦੇ ਬਹੁਤ ਚੱਕ ਲਾ, ਤੂੰ ਮੇਰੀ ਨੂੰ ਰਹਿਣ ਦੇ। ਐਂ ਕਹਿ ਕੇ ਲੈ ਗਏ ਜੀ ਬਾਹਰ, ਬੈਠ ਗਏ, ਅਸੀਂ ਬੈਠ ਕੇ ਆਪਦਾ ਇੰਟਰਵਿਊ ਸ਼ੁਰੂ ਹੋ ਗਏ ਜੀ। ਠੰਡ ਸੀ ਕਾਫੀ ਜ਼ਿਆਦਾ, ਇੰਟਰਵਿਊ ਕਾਫੀ ਭੱਗ ਗਈ। 20-25 ਮਿੰਟਾਂ ਬਾਅਦ ਮੈਨੂੰ ਅਹਿਸਾਸ ਜਿਹਾ ਹੋਇਆ, ਮੈਨੂੰ ਮਹਿਸੂਸ ਹੋਇਆ ਵੀ ਯਾਰ ਬਜ਼ੁਰਗ ਬੰਦਾ 96 ਸਾਲ ਦਾ, ਮੈਂ ਤਾਬੜ ਤੋੜ ਚੱਲੀ ਜਾਂਦਾ ਵੀ ਥੋੜ੍ਹਾ ਸਾਹ ਲੈ ਲਈਏ, ਆਪਣੇ ਕੋਈ ਮਗਰ ਲੱਗਿਆ, ਆਪਾਂ ਕਿਹੜਾ ਲਾਈਵ ਕਰਨੀ ਆ ਵੀ ਇਹਨੂੰ ਐਡਿਟ ਕਰਨੀ ਆ। ਮੈਂ ਕਿਹਾ ਬਾਪੂ ਜੀ ਬ੍ਰੇਕ ਲੈਂਦੇ ਹਾਂ ਥੋੜ੍ਹਾ ਜਿਹਾ। ਕਹਿੰਦਾ ਚੰਗਾ, ਬੰਦ ਹੋ ਗਏ ਜੀ ਕੈਮਰੇ। ਮੈਂ ਕਿਹਾ ਬਾਪੂ ਜੀ ਇੱਥੇ ਬਾਥਰੂਮ ਕਿੱਥੇ? ਜੇ ਮੈਂ ਵਾਸ਼ਰੂਮ ਜਾਇਆ ਮੈਨੇ, ਹੁਣ ਆਪਾਂ ਹੀ ਉਹ ਨਾ ਖੇਤ ਦੇ ਵਿਚਾਲੇ ਕੋਠੀ ਆ ਅਤੇ ਸਰੋਂ ਬੀਜੀ ਹੋਈ ਸੀ, ਮੈਨੂੰ ਤਾਂ ਇੱਥੇ ਖੜ੍ਹ ਜਾ ਕਿਤੇ ਮਰਜ਼ੀ। ਮੈਂ ਕਿਹਾ ਜੀ ਐਂ ਤਾਂ ਸੂਤ ਜੀ ਨਹੀਂ ਹੁਣ ਆਉਂਦਾ ਨਹੀਂ। ਕਹਿੰਦਾ ਕਿਉਂ? ਮੈਂ ਕਿਹਾ ਜੀ ਹੁਣ 9 ਸਾਲ ਆਸਟ੍ਰੇਲੀਆ ਰਹਿ ਕੇ ਆਦਤ ਜੀ ਨਹੀਂ ਆਇਆ।
ओपन च जान, ਕਹਿੰਦਾ ਆਪਦਾ ਵਿਰਸਾ ਨਹੀਂ ਛੱਡੀਦਾ ਹੁੰਦਾ, ਖੜ੍ਹਦਾ ਪਿੰਡ ਵਾਲੇ। ਮੈਂ ਕਿਹਾ ਨਹੀਂ ਜੀ, ਮੈਂ ਕਿਹਾ ਕਿ ਅੰਦਰ ਚਲਾ ਗਿਆ ਜੀ। ਜਦੋਂ ਮੈਂ ਵਾਪਸ ਆਇਆ ਨਾ ਜੀ, ਅਤੇ ਉਹ ਮਨਪ੍ਰੀਤ ਢੀਂਡਸਾ ਅਤੇ 5-6 ਜਣੇ ਸਾਡੀ ਟੀਮ ਸੀ, ਅਤੇ ਉਹ ਨਾ ਹੱਸੀ ਜਾਣ, ਕਮਲੇ ਹੋ ਰਿਹਾ, ਸੱਸ ਕੇ ਅੱਖਾਂ 'ਚੋਂ ਪਾਣੀ ਨਿਕਲੀ ਜਾਵੇ, ਅਤੇ ਬਾਪੂ ਜੀ ਐਂ ਆਕੜੇ ਬੈਠੇ ਪੂਰੇ ਇਕੱਲੇ। ਮੈਂ ਕਿਹਾ ਯਾਰ ਮੈਨੂੰ ਗੱਲ ਵੀ ਦੱਸੋਗੇ ਵੀ ਕੀ ਮਸਲਾ ਕੀ ਹੋ ਗਿਆ? ਕਹਿੰਦੇ ਬਾਪੂ ਤੋਂ ਹੀ ਪੁੱਛ ਲਾ। ਬਾਪੂ ਕਹਿੰਦਾ ਤੂੰ ਹੀ ਦੱਸ ਦੇ। ਕਹਿੰਦੇ ਇੱਕ ਦੂਜੇ ਨੂੰ ਐਂ ਲੱਗੇ ਰਹੇ। 2-4 ਕੁ ਮਿੰਟਾਂ ਬਾਅਦ ਮੈਨੂੰ ਆਹਦੇ ਨਾ ਕਹਿੰਦੇ ਜਦੋਂ ਤੁਸੀਂ ਗਏ ਨਾ ਇੱਥੋਂ, ਅਤੇ ਕਹਿੰਦੇ ਇਹਨਾਂ ਨੇ ਇੱਕ ਡਾਇਲੋਗ ਬੋਲਿਆ, ਅਤੇ ਅਸੀਂ ਐਂ ਪਛਤਾਈ ਜਾਂਦੇ ਵੀ ਅਸੀਂ ਰਿਕਾਰਡ ਕਿਉਂ ਨਾ ਕਰ ਲਿਆ। ਮੈਂ ਕਿਵੇਂ? ਕਹਿੰਦੇ ਜੇ ਤੁਸੀਂ ਥੋੜ੍ਹਾ ਜਿਹਾ ਗਾਂਹ ਟੱਪੇ ਦੇਖ ਕੇ ਨਾ, ਟੇਢਾ ਜਿਹਾ ਵੱਡਾ ਬਣਿਆ ਫਿਰਦਾ ਸੀ ਮਿੰਟੂ ਬਰਾੜ, ਉਹ ਮੂਤ ਕੱਢਤਾ ਵਿੱਚ ਕਹਿੰਦਾ। ਸੋ ਹਲਕੀ ਗੱਲ ਲਈ ਮਾਫ਼ੀ ਚਾਹੁੰਦਾ, ਪਰ ਉਹ ਐਡੇ ਕੁ ਵਿਭਾਗ ਅਤੇ ਉਹ ਇਹੋ ਜਿਹੇ ਬੰਦੇ ਸੀ, ਅਤੇ ਉਹਨਾਂ ਦੀ ਜਿਹੜੀ ਸੈਂਸ ਸੀ ਉਹ 96 ਸਾਲ ਦੀ ਉਮਰ 'ਚ ਵੀ ਇੰਨੀ ਜ਼ਿਆਦਾ ਸੀ। ਅਤੇ ਮੈਨੂੰ ਜੋ ਨਿਕਲਣ ਲੱਗਿਆ ਗੱਡੀ 'ਤੇ ਲੈ ਕੇ ਅਤੇ ਬਾਹਰ ਗਏ ਆ ਗਏ ਕਹਿਣ ਵਾਸਤੇ, ਮੈਂ ਕਿਹਾ ਬਾਪੂ ਜੀ ਤੁਸੀਂ ਜਾ ਵੜੋ, ਅਸੀਂ ਜਾ ਵੜਾਂਗੇ। ਅਤੇ ਜੋ ਗੱਡੀ ਮੋੜੀ ਨਾ ਮੈਂ, ਅਤੇ ਸ਼ੀਸ਼ਾ ਖੁਲਵਾ ਲਿਆ, ਮੈਂ ਸ਼ੀਸ਼ਾ ਨੀਚੇ ਕੀਤਾ, ਅਤੇ ਉਹਨਾਂ ਨੇ ਮੇਰਾ ਸਾਈਡ ਵਾਲਾ ਸ਼ੀਸ਼ਾ ਫੜ ਕੇ, ਅਤੇ ਉਹਨਾਂ ਇੱਕ ਜਿਵੇਂ ਪਿੰਡਾਂ 'ਚ ਖੁਚਰੇ ਜੇ ਆਪਾਂ ਕਹਿੰਦੇ ਨਾ, ਖੁਚਰਪਣੀਆਂ ਜਿਹਾ ਕਰ ਦਿੰਦੇ ਆ, ਉਵੇਂ ਜੇ ਮੂੰਹ ਜਿਹਾ ਕਰਕੇ ਮੈਨੂੰ ਆਹਦੇ ਮੁੰਡਾ ਪੁੱਛਦਾ ਗੱਡੀ ਦਾ ਜੂਲਾ ਫੜ ਕੇ ਨਹੀਂ ਫੇਰ ਕਿੱਦੋਂ ਟੱਕਰੇਂਗੀ? ਮੈਂ ਕਿਹਾ ਇਹ ਹੈ ਜੀ ਇੱਕ ਲੇਖਕ ਦੀ ਬਿਊਟੀ। ਸੋ ਮੇਰੇ ਕੋਲ ਗੱਲਾਂ ਨਹੀਂ ਮੁੱਕ ਸਕਦੀਆਂ ਜੀ, ਮੇਰਾ ਜਹਾਜ਼ ਨਾ ਲੰਘ ਜੇ, ਟਾਈਮ ਕਿੰਨਾ ਹੋ ਗਿਆ ਦੇਖ ਲੈ। ਮੈਂ ਅੱਜ ਆਸਟ੍ਰੇਲੀਆ ਨੂੰ ਜਾਣਾ ਜੀ। ਮੈਂ ਇੱਥੇ ਬੇਨਤੀ ਕਰਦਾ ਸਾਰਿਆਂ ਨੂੰ ਜਿਹੜੇ ਵੀ ਇੱਥੇ ਆਏ ਆ, ਮੇਰਾ ਨੰਬਰ ਬੜਾ ਈਜ਼ੀਲੀ ਉਪਲਬਧ ਆ, ਸੋਸ਼ਲ ਮੀਡੀਆ 'ਤੇ ਥਾਂ ਥਾਂ 'ਤੇ ਪਿਆ, ਵਟਸਐਪ ਜ਼ਰੀਏ ਜੁੜੋ, ਕੋਈ ਵੀ ਸਵਾਲ ਹੋਵੇ, ਕਿਤੇ ਵੀ ਕੁਛ ਕੰਮ ਆ ਸਕਾਂ, ਅੱਧੀ ਰਾਤ ਉਠਾ ਲਿਓ, ਉੱਠੂੰਗਾ ਲਾਜ਼ਮੀ। ਇਹ ਨਹੀਂ ਹੈ ਵੀ ਮੈਂ ਜਵਾਬ ਨਾ ਦੇਵਾਂ, ਚਾਹੇ ਇੱਕ ਦਿਨ ਮਗਰੋਂ ਦੇਵਾਂ, 2 ਦਿਨ ਮਗਰਾਂ, ਜਵਾਬ ਜ਼ਰੂਰ ਦਿੰਦਾ, ਹਰ ਇੱਕ ਨੂੰ ਦਿੰਦਾ। ਸੋ ਜੇ ਕਿਤੇ ਵੀ ਆਸਟ੍ਰੇਲੀਆ ਬਾਬਤ ਜਾਂ ਕਿਤੇ ਹੋਰ ਲੋੜ ਹੋਵੇ ਤਾਂ ਮੈਂ ਤਿਆਰ ਹਾਂ ਜੀ, ਅਤੇ ਨਹੀਂ ਤਾਂ ਇੱਥੇ ਸਾਰੇ ਸੱਜਣ ਮਿੱਤਰ ਬੈਠੇ, ਇਹਨਾਂ ਦੇ ਜ਼ਰੀਏ ਵੀ ਮੇਰੇ ਨਾਲ ਜੁੜਿਆ ਜਾ ਸਕਦਾ। ਸੋ ਮੈਨੂੰ ਇੱਥੇ ਆਉਣ 'ਤੇ ਜਿਹੜਾ ਤੁਸੀਂ ਪਿਆਰ ਦਿੱਤਾ, ਸਤਿਕਾਰ ਦਿੱਤਾ, ਉਹਦੇ ਲਈ ਮੈਂ ਦਿਲੋਂ ਧੰਨਵਾਦੀ ਹਾਂ। ਚਲੋ, ਬਹੁਤ ਬਹੁਤ ਮਿਹਰਬਾਨੀ, ਥੈਂਕ ਯੂ।